Hello everyone, welcome to Sri Showcuts. Here study becomes easier. ਤਾਂ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ 3704 ਮਾਸਟਰ ਕੈਡਰ ਦੀ ਜਿਹੜਾ ਰਿਜ਼ਲਟ ਹੈ ਆਪਾਂ ਨੂੰ ਪਤਾ ਆਊਟ ਹੋ ਚੁੱਕਿਆ ਸੀ। ਕੱਲ ਰਿਵਾਈਜ਼ਡ ਜਿਹੜੀ ਹੈ ਆਨਸਰ ਕੀ ਵੀ ਆ ਚੁੱਕੀ ਹੈ, ਰਿਜ਼ਲਟ ਵੀ ਆ ਚੁੱਕਿਆ ਤੇ ਆਪਾਂ ਹੁਣ ਤੁਹਾਡੇ ਲਈ ਜਿਹੜੀ ਵੀਡੀਓ ਬਣਾ ਕੇ ਲੈ ਕੇ ਆਏ ਹਾਂ ਉਹ ਹੈਗੀ ਆ ਕੱਟ ਆਫ ਦੇ ਰਿਲੇਟਡ। ਬਹੁਤ ਸਾਰੇ ਕਮੈਂਟਸ ਆ ਰਹੇ ਸੀਗੇ ਕਿ ਸਾਡੇ ਨੰਬਰ ਇੰਨੇ ਆਏ, ਸਬਜੈਕਟ 'ਚੋਂ ਇੰਨੇ ਆਏ, ਇਹ ਕੈਟੇਗਰੀ ਹੈ ਤਾਂ ਅਸੀਂ ਸਾਡੇ ਚਾਂਸਿਸ ਬਣ ਰਹੇ ਕਿ ਨਹੀਂ ਬਣ ਰਹੇ। ਤਾਂ ਮੈंने ਸੋਚਿਆ ਇੱਕ ਜਿਹੜੀ ਵੀਡੀਓ ਇਸ 'ਤੇ ਜ਼ਰੂਰ ਬਣਾਉਣੀ ਚਾਹੀਦੀ ਹੈ। ਇਸ ਦੇ ਰਿਗਾਰਡਿੰਗ ਆਪਾਂ ਪੋਲ ਵੀ ਕੀਤੀ ਸੀ, ਕਾਫੀ ਅੱਛੇ ਜਿਹੜੇ ਹੈਗੇ ਉਹਦੇ ਵਿੱਚ ਰਿਸਪੌਂਸਿਸ ਵੀ ਆਏ ਆਪਾਂ ਨੂੰ ਪੋਲ ਤੋਂ। ਤਾਂ ਉਸ ਤੋਂ ਬਾਅਦ ਮੈਂ ਜਿਹੜੀ ਹੈ ਸਬਜੈਕਟ ਵਾਈਜ਼ ਤੇ ਕੈਟੇਗਰੀ ਵਾਈਜ਼ ਜਿਹੜੀ ਹੈ ਇੱਕ ਓਵਰਆਲ ਕੱਟ ਆਫ ਜਿਹੜੀ ਐਕਸਪੈਕਟਡ ਕੱਟ ਆਫ ਆਪਾਂ ਕਹਿੰਦੇ ਹਾਂ ਉਹਦੀ ਵੀਡੀਓ ਬਣਾ ਕੇ ਤੁਹਾਡੇ ਲਈ ਲੈ ਕੇ ਆਈ ਹਾਂ। ਜੇ ਤੁਸੀਂ ਇਸ ਚੈਨਲ 'ਤੇ ਪਹਿਲੀ ਵਾਰ ਵਿਜ਼ਿਟ ਕੀਤਾ ਇਸ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਵੀਡੀਓਜ਼ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਤੁਸੀਂ ਮੈਨੂੰ ਫੇਸਬੁੱਕ 'ਤੇ ਵੀ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਡਿਸਕ੍ਰਿਪਸ਼ਨ ਬਾਕਸ 'ਚੋਂ ਮਿਲ ਜਾਏਗਾ। ਤਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ। ਸਭ ਤੋਂ ਪਹਿਲਾਂ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ ਸਕਰੀਨ 'ਤੇ ਆਪਣੇ ਪਾਸ ਪਹਿਲਾ ਸਬਜੈਕਟ ਜਿਹੜਾ ਮੈंने ਲਿਆ ਦੈਟ ਇਜ਼ ਮੈਥ ਦੇ ਵਿੱਚ ਜਿਹੜੀ ਓਪਨ ਦੀ ਕੈਟੇਗਰੀ ਦੀ ਹੈਗੀ ਹੈ। ਦੇਖੋ ਜਿਹੜਾ ਓਪਨ ਆਪਾਂ ਮੈਥ ਦੇ ਪਹਿਲਾਂ ਪੇਪਰ ਦੀ ਗੱਲ ਕਰ ਲਈਏ ਤਾਂ ਮੈਥ ਦਾ ਪੇਪਰ ਜਿਹੜਾ ਕਾਫੀ ਲੈਂਥੀ ਪੇਪਰ ਕਹਿ ਰਹੇ ਸੀ ਸਟੂਡੈਂਟਸ ਵੀ, ਕਾਫੀ ਪੇਪਰ ਜਿਹੜਾ ਲੈਂਥੀ ਰਿਹਾ ਪੇਪਰ। ਅਤੇ ਉਸ ਤੋਂ ਬਾਅਦ ਮੈਨੂੰ ਜਿਹੜੇ ਇਸਦੇ ਹਾਈਐਸਟ ਮਾਰਕਸ ਵੀ ਜਿਹੜੇ ਜਿੱਥੇ ਤੱਕ ਮੈਨੂੰ ਪਤਾ ਲੱਗਿਆ ਤਾਂ ਬੱਚੇ ਕਹਿ ਰਹੇ ਹੈ ਕਿ ਇਸਦਾ ਜੋ ਹਾਈਐਸਟ ਮਾਰਕਸ ਮੈਥ ਦੇ ਵਿੱਚ ਹੈਗੇ ਆ ਉਹ ਐਕਸਪੈਕਟਡ 145 ਜਿਹੜੇ ਆ ਕਿਸੇ ਦੇ ਮਾਰਕਸ ਬਣ ਰਹੇ ਆ, ਯਾਨੀ ਕਿ 145 ਨੰਬਰ ਵੀ ਮੈਥ ਦੇ ਵਿੱਚੋਂ ਜਿਹੜੇ ਆ ਉਹ ਲਏ ਗਏ ਆ। ਤਾਂ ਉਸ ਅਕੋਰਡਿੰਗ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਿ ਓਪਨ ਦੀ ਜਿਹੜੀ ਮੈਰਿਟ ਹੈਗੀ ਆ ਉਹ 120 ਦੇ ਆਸ-ਪਾਸ ਜਿਹੜੀ ਆਪਾਂ ਉਮੀਦ ਕਰ ਸਕਦੇ ਹਾਂ ਕਿ ਜਿਹੜੀ ਇਹਦੀ ਰਹਿ ਰਹੀ ਹੈ ਕਿ ਪਲੱਸ ਔਰ ਮਾਈਨਸ 120 ਜਿਹੜੀ ਆ ਉਹ ਰਹਿ ਸਕਦੀ ਹੈ। ਯਾਨੀ ਕਿ 120 ਤੋਂ ਉੱਤੇ ਕੁਛ ਨੀਚੇ ਜਿਹੜੀ ਹੈ ਇਹਦੀ ਜਾ ਸਕਦੀ ਹੈ। ਅਸੀਂ ਟੋਟਲ ਪੋਸਟ ਦੀ ਅਗਰ ਆਪਾਂ ਗੱਲ ਕਰ ਲਈ 966 ਟੋਟਲ ਪੋਸਟਾਂ ਨੇ ਅਤੇ ਉਹਦੇ ਵਿੱਚੋਂ ਅਗਰ ਆਪਾਂ ਓਪਨ ਮੈਰਿਟ ਦੀ ਗੱਲ ਕਰੀਏ ਤਾਂ ਮੈਨੂੰ ਜਿੱਥੇ ਤੱਕ ਲੱਗਦਾ ਇਹਦੀ ਉਮੀਦ ਜਿਹੜੀ 120 ਦੇ ਆਸ-ਪਾਸ ਜਿਹੜੀ ਹੈ ਇਹਦੀ ਕੱਟ ਆਫ ਜਾਣ ਦੀ ਉਮੀਦ ਹੈ। ਕੁਛ ਇੱਕ ਦੋ ਨੰਬਰ ਉੱਪਰ ਨੀਚੇ ਹੋ ਸਕਦੇ। ਪਹਿਲੀ ਲਿਸਟ ਦੇ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਹਾਲੇ ਸਾਰੀ ਜਿੰਨਿਆਂ ਦੀ ਵੀ ਗੱਲ ਕਰਾਂਗੇ ਉਹ ਪਹਿਲੀ ਲਿਸਟ ਦੀ ਗੱਲ ਕਰਾਂਗੇ ਅਤੇ 120 ਦੇ ਆਸ-ਪਾਸ ਜਾਣ ਦੀ ਉਮੀਦ ਹੈ। ਉੱਥੇ ਐਸਸੀ ਕੈਟੇਗਰੀ ਦੀ ਅਗਰ ਆਪਾਂ ਗੱਲ ਕਰੀਏ ਤਾਂ ਪਲੱਸ ਮਾਈਨਸ ਆਪਾਂ ਨੂੰ 80 ਤੱਕ ਜਾਣ ਦੀ ਇਹਦੀ ਉਮੀਦ ਹੈ ਜਿਹੜੀ ਇੱਥੇ ਨਜ਼ਰ ਆਉਂਦੀ ਹੈ। ਅਗਰ BC ਦੀ ਗੱਲ ਕਰੀਏ ਤਾਂ ਉੱਥੇ ਪਲੱਸ ਮਾਈਨਸ ਆਪਾਂ ਨੂੰ 90 ਜਿਹੜੀ ਹੈਗੀ ਹੈ ਜਾਣ ਦੀ ਉਮੀਦ ਜਿਹੜੀ ਇੱਥੇ ਲੱਗ ਰਹੀ ਹੈ। ਪਲੱਸ ਮਾਈਨਸ ਦਾ ਮਤਲਬ ਵੀ ਕੁਛ ਪੋਸਟਾਂ ਕੁਛ ਜਿਹੜੀ ਕੱਟ ਆਫ ਹੈ ਉਹ ਉੱਪਰ ਨੀਚੇ ਹੋ ਸਕਦੀਆਂ, 90 ਤੋਂ ਵੱਧ ਜਾਂ ਘੱਟ ਹੋ ਸਕਦੀਆਂ, ਪਰ ਮਤਲਬ ਉਮੀਦ ਐਵਰੇਜ ਇੰਨੀ ਕੁ ਇੱਥੇ ਜਾਣ ਦੀ ਉਮੀਦ ਹੈਗੀ ਆ। ਬਾਕੀ ਜਿਹੜੀ ਮੈਂ ਤੁਹਾਨੂੰ ਕਿਹਾ ਕਿ ਪਹਿਲੀ ਲਿਸਟ ਦੀ ਗੱਲ ਹੈ ਕਿਉਂਕਿ ਇਹਦੇ ਵਿੱਚ ਕੀ ਹੁੰਦਾ ਕਿ ਬਹੁਤ ਸਾਰੇ ਬੱਚੇ ਜਿਹੜੇ ਹੁੰਦੇ ਆ ਉਹ ਸਾਇੰਸ ਦੇ ਵਿੱਚ ਸਿਲੈਕਟ ਹੋ ਜਾਂਦੇ ਆ, ਬਾਅਦ ਦੇ ਵਿੱਚ ਸਾਇੰਸ ਦੇ ਵਿੱਚੋਂ ਆਪਣੀ ਜੋਬ ਜਿਹੜੀ ਉਹ ਲੈ ਲੈਂਦੇ ਆ। ਉਸ ਤੋਂ ਬਾਅਦ ਫਿਰ ਮੈਥ ਦੀ ਜਿਹੜੀ ਦੂਸਰੀ ਲਿਸਟ ਆਏਗੀ ਤਾਂ ਉਹਦੇ ਵਿੱਚ ਫਿਰ ਕੱਟ ਆਫ ਜਿਹੜੀ ਹੈ ਬਹੁਤ ਜ਼ਿਆਦਾ ਡਾਊਨ ਜਾਣ ਦੀ ਉਮੀਦ ਬਣ ਜਾਂਦੀ ਹੈ। ਤਾਂ ਇਸ ਲਈ ਮੈंने ਕਿਹਾ ਕਿ ਜਿਹੜੀ ਇਹ ਵਾਲੀ ਆਪਾਂ ਕੱਟ ਆਫ ਦੀ ਗੱਲ ਕਰ ਰਹੇ ਹਾਂ ਤਾਂ ਇਹ ਜਿਹੜੀ ਹੈਗੀ ਫਸਟ ਲਿਸਟ ਦੀ ਹੈਗੀ ਇਹ ਕੱਟ ਆਫ। ਤਾਂ ਜਿਹੜੀ ਸੈਕਿੰਡ ਆਏਗੀ ਤਾਂ ਉਹਦੇ ਵਿੱਚ ਮੈਥ ਦੇ ਵਿੱਚ ਜਿਹੜੀ ਹੈ ਨੰਬਰ ਹੈ ਜਿਹੜੀ ਕੱਟ ਆਫ ਦੇ ਇਸ ਤੋਂ ਵੀ ਜਿਹੜੇ ਨੀਚੇ ਜਾਣ ਦੀ ਉਮੀਦ ਬਣਦੀ ਹੈ। ਉਸ ਤੋਂ ਬਾਅਦ ਆਪਾਂ ਸਾਇੰਸ ਦੀ ਗੱਲ ਕਰ ਲਈਏ, ਸਾਇੰਸ ਦੀਆਂ ਟੋਟਲ ਪੋਸਟ ਜਿਹੜੀਆਂ 1207 ਪੋਸਟਾਂ ਹੈ, ਕਾਫੀ ਜਿਹੜੀਆਂ ਹੈਗੀਆਂ ਪੋਸਟਾਂ ਰਹੀਆਂ ਨੇਗੀਆਂ 1207 ਪੋਸਟਾਂ ਤਾਂ ਉਮੀਦ ਥੋੜ੍ਹੀ ਜ਼ਿਆਦਾ ਹੈਗੀ ਹੈ ਇੱਥੇ। ਅਤੇ ਇਸ ਕਰਕੇ ਇਹਦੇ ਵਿੱਚ ਜਿਹੜੀ ਆਪਾਂ ਓਪਨ ਦੀ ਗੱਲ ਕਰ ਲਈਏ ਤਾਂ ਓਪਨ ਦੀ ਜਿੱਥੇ ਤੱਕ ਮੈਨੂੰ ਲੱਗਦਾ ਜਨਰਲ ਕੈਟੇਗਰੀ ਦੀ ਪਲੱਸ ਔਰ ਮਾਈਨਸ 85 ਤੱਕ ਮੈਨੂੰ ਉਮੀਦ ਹੈ ਇਹਦੀ ਜਾਣ ਦੀ, ਯਾਨੀ ਕਿ 85 ਦੇ ਆਸ-ਪਾਸ ਜਿਹੜੀ ਹੈ ਉਹ ਕੱਟ ਆਫ ਜਾਣ ਦੀ ਉਮੀਦ ਹੈਗੀ ਹੈ। SC ਦੀ ਅਗਰ ਆਪਾਂ ਗੱਲ ਕਰ ਲਈਏ, ਜਿਵੇਂ ਆਪਾਂ ਨੂੰ ਪਤਾ SC MNB ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਸਟੂਡੈਂਟਸ ਜਿਹੜੇ ਹੁੰਦੇ ਆ ਜ਼ਿਆਦਾ ਨਹੀਂ ਹੁੰਦੇ, ਥੋੜ੍ਹੇ ਸਟੂਡੈਂਟਸ ਹੁੰਦੇ ਆ ਬੱਚੇ ਸਾਇੰਸ ਦੇ ਵਿੱਚ। ਅਤੇ ਇਹਦੇ ਵਿੱਚ ਜਿਹੜੀ ਪੋਸਟ ਹੈਗੀਆਂ ਨੇ ਉਹ ਕਾਫੀ ਅੱਛੀ ਪੋਸਟ ਹੈਗੀਆਂ। SC ਦੀ ਅਗਰ ਆਪਾਂ ਗੱਲ ਕਰ ਲਈਏ ਤਾਂ SC ਦੀ ਵੀ ਕਮ ਸੇ ਕਮ ਇਹਦੇ ਵਿੱਚ 207 ਪੋਸਟਾਂ MNB ਦੀਆਂ ਬਣਦੀਆਂ ਨੇਗੀਆਂ। ਤਾਂ ਇੱਥੇ ਤੱਕ ਮੈਨੂੰ ਲੱਗਦਾ ਕਿ ਚਾਂਸਿਸ ਜਿਹੜੇ ਸਭ ਦੇ ਬਣ ਹੀ ਜਾਣਗੇ। ਥੋੜ੍ਹੇ ਬਹੁਤ ਹੀ ਸਟੂਡੈਂਟਸ ਹੈ ਜਿਹੜੇ ਇੱਥੇ ਮੈਨੂੰ ਲੱਗਦਾ ਰਹਿ ਜਾਣ, ਉਹ ਵੀ ਫਿਰ ਸੈਕਿੰਡ ਲਿਸਟ ਆਏਗੀ, ਫਿਰ ਥਰਡ ਲਿਸਟ ਆਏਗੀ, ਤਾਂ ਚਾਂਸਿਸ ਜਿਹੜੇ ਹੈਗੇ ਆ ਉਹ ਮੈਨੂੰ ਇੱਥੇ ਸਭ ਦੇ ਹੀ ਦਿਖਾਈ ਦਿੰਦੇ ਆ। ਬਾਕੀ BC ਦੀ ਗੱਲ ਕਰ ਲਈਏ ਆਪਾਂ, BC ਦੀ ਜਿਹੜੀ ਉਮੀਦ ਹੈ ਉਹ ਮੈਨੂੰ ਬਿਲੋ 90 ਜਿਹੜੀ ਕੱਟ ਆਫ ਜਾਣ ਦੀ ਉਮੀਦ ਹੈ ਕਿਉਂਕਿ ਪੋਸਟ ਉਹਨਾਂ ਦੀ ਵੀ ਚੰਗੀਆਂ ਪੋਸਟਾਂ ਹੈਗੀਆਂ ਨੇ, 86 ਪੋਸਟ ਹੈਗੀਆਂ BC ਦੀਆਂ। ਤਾਂ ਮੈਨੂੰ ਉਮੀਦ ਹੈ ਕਿ ਇੱਥੇ ਜਿਹੜੀ ਉਹਨਾਂ ਦੀ ਕੱਟ ਆਫ ਹੈ ਉਹ ਬਿਲੋ 90 ਜਾਣ ਦੀ ਪੂਰੀ ਉਮੀਦ ਹੈਗੀ ਆ। ਤਾਂ ਇਹ ਸੀਗੀ ਜੀ ਮੈਥ ਔਰ ਸਾਇੰਸ ਦੀ ਕੱਟ ਆਫ ਦੇ ਰਿਲੇਟਡ। ਮੈਂ ਪਹਿਲਾਂ ਵੀ ਕਿਹਾ ਕਿ ਪਹਿਲੀ ਲਿਸਟ ਦੀ ਗੱਲ ਹੈ, ਜਿਵੇਂ ਸੈਕਿੰਡ ਲਿਸਟ ਆਏਗੀ ਤਾਂ ਫਿਰ ਇਹਦੇ ਵਿੱਚ ਜਿਹੜੀ ਕੱਟ ਆਫ ਦੀ ਜਿਹੜੀ ਰੇਟਿੰਗ ਹੈ ਥੋੜ੍ਹੀ ਹੋਰ ਨੀਚੇ ਜਾਣ ਦੀ ਉਮੀਦ ਹੈਗੀ ਹੈ। ਹਾਂਜੀ, ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਹਾਂ ਪੰਜਾਬੀ ਦੀ। ਪੰਜਾਬੀ ਦੀ ਜਿਵੇਂ ਤੁਸੀਂ ਦੇਖ ਸਕਦੇ ਹੋ ਪੋਸਟਾਂ ਜਿਹੜੀਆਂ ਨੇ ਉਹ ਬਹੁਤ ਹੀ ਥੋੜ੍ਹੀਆਂ ਪੋਸਟਾਂ ਨੇ। ਪੰਜਾਬੀ ਦੀ ਜਿਹੜੀ ਹੈਗੀ ਸਿਰਫ 171 ਪੋਸਟਾਂ ਦੇ ਟੋਟਲ ਆਪਾਂ ਇੱਥੇ ਦੇਖਦੇ ਹਾਂ। ਓਪਨ ਦੀ ਜਿਹੜੀ ਮੈਰਿਟ ਹੈਗੀ ਆ ਉਹ ਕਾਫੀ ਹਾਈ ਜਾਣ ਦੀ ਉਮੀਦ ਹੈ। ਓਪਨ ਦੀ ਹੀ ਨਹੀਂ ਬਲਕਿ ਸਾਰੀ ਹੀ ਕੈਟੇਗਰੀਜ਼ ਦੀ ਜਿਹੜੀ ਕੱਟ ਆਫ ਹੈ ਕਾਫੀ ਹਾਈ ਜਾਣ ਦੀ ਉਮੀਦ ਹੈਗੀ ਹੈ ਕਿਉਂਕਿ ਪੋਸਟ ਜਿਹੜੀਆਂ ਬਹੁਤ ਥੋੜ੍ਹੀਆਂ ਨੇ। ਅਤੇ ਪੰਜਾਬੀ ਵਰਗਾ ਸਬਜੈਕਟ ਤਾਂ ਜਿਹੜੀ ਓਪਨ ਦੀ ਆਪਾਂ ਗੱਲ ਕਰ ਲਈਏ ਕਿ ਕੱਟ ਆਫ ਜਿਹੜੀ ਹੈ ਬਹੁਤ ਹੀ ਜ਼ਿਆਦਾ ਹਾਈ ਜਾਣ ਦੀ ਉਮੀਦ ਹੈ। SC ਦੀ ਅਗਰ ਆਪਾਂ ਗੱਲ ਕਰ ਲਈਏ ਤਾਂ 130 ਦੇ ਆਸ-ਪਾਸ ਜਿਹੜੀ ਕੱਟ ਆਫ ਹੈ ਉਹਦੀ ਜਾਣ ਦੀ ਉਮੀਦ ਹੈਗੀ ਹੈ। BC ਦੀ ਵੀ ਕੱਟ ਆਫ ਜਿਹੜੀ ਹੈਗੀ ਉਹ ਮੈਨੂੰ ਕਾਫੀ ਹਾਈ ਜਾਣ ਦੀ ਇੱਥੇ ਉਮੀਦ ਨਜ਼ਰ ਆਉਂਦੀ ਹੈ ਕਿਉਂਕਿ ਪੋਸਟਾਂ ਜਿਹੜੀਆਂ ਬਹੁਤ 3 ਜਾਂ 3 ਇੱਦਾਂ ਹੀ ਹੈਗੀਆਂ। ਮੈਨੂੰ ਜਿਹੜੀ ਹੈਗੀ ਹੈ 11 ਪੋਸਟਾਂ ਨੇ ਜਨਰਲ ਦੀਆਂ, SC ਦੀਆਂ MNB ਦੀਆਂ 3 ਨੇ, RNO ਦੀਆਂ 3 ਨੇ, BC ਦੀਆਂ ਵੀ 3 ਨੇ। ਤਾਂ ਬਹੁਤ ਜਿਹੜੀ ਹੈਗੀ ਇੱਥੇ ਮੈਰਿਟ ਜਿਹੜੀ ਮੈਨੂੰ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹਾਈ ਜਾਂਦੀ ਨਜ਼ਰ ਆਉਂਦੀ ਹੈ। ਉਸ ਤੋਂ ਬਾਅਦ ਅਗਰ ਆਪਾਂ SS ਦੀ ਗੱਲ ਕਰ ਲਈਏ, SS ਦੀ ਅਗਰ ਮੈਂ ਟੋਟਲ ਪੋਸਟ ਦੀ ਗੱਲ ਕਰਾਂ
ਟੋਟਲ ਪੋਸਟਾਂ ਤਾਂ ਬਹੁਤ ਥੋੜ੍ਹੀਆਂ ਨੇ 204, ਪਰ ਜਿੱਥੇ ਟੋਟਲ ਪੋਸਟਾਂ ਬਹੁਤ ਥੋੜ੍ਹੀਆਂ 204 ਉੱਥੇ ਪੇਪਰ ਜਿਹੜਾ ਬਹੁਤ ਈਜ਼ੀ ਸੀਗਾ। ਬਹੁਤ ਜ਼ਿਆਦਾ ਈਜ਼ੀ ਤਾਂ ਮੈਂ ਨਹੀਂ ਕਹੂੰਗੀ, ਪਰ ਇੰਨਾ ਜ਼ਿਆਦਾ ਟਫ ਵੀ ਨਹੀਂ ਸੀਗਾ। ਜਿੱਥੇ ਤੱਕ ਮੈਨੂੰ ਨਿਊਜ਼ ਮਿਲੀ ਹੈਗੀ ਕਿ ਇਸ ਦੇ ਵਿੱਚ ਇੱਕ ਬੱਚੇ ਦੇ ਜਿਹੜੇ ਹੈਗੇ ਆ ਉਹ 100% ਮਾਰਕਸ ਵੀ ਆਉਣ ਦੀ ਜਿਹੜੀ ਨਿਊਜ਼ ਮਿਲ ਰਹੀ ਹੈ ਕਿ ਕਿਸੇ ਦੇ 100% ਮਾਰਕਸ ਵੀ ਆਏ ਆ ਬੱਚੇ ਦੇ। ਤਾਂ ਐਸਐਸ ਦੇ ਵਿੱਚ ਜਿਹੜੀ ਮੈਰਿਟ ਹੈ ਫਿਰ ਉਹ ਬਹੁਤ ਜ਼ਿਆਦਾ ਹਾਈ ਜਾਣ ਦੀ ਉਮੀਦ ਬਣ ਜਾਂਦੀ ਹੈ ਵੀ ਓਪਨ ਦੇ ਵਿੱਚ ਤਾਂ ਬਿਲਕੁਲ ਹਾਈ ਜਾਏਗੀ ਹੀ ਜਾਏਗੀ। ਆਪਾਂ ਕਹਿ ਸਕਦੇ ਹਾਂ ਓਪਨ ਦੇ ਵਿੱਚ ਕਮ ਸੇ ਕਮ 140 ਪਲੱਸ ਤਾਂ ਮੈਨੂੰ ਇੱਥੇ ਜਾਂਦੀ ਨਜ਼ਰ ਆਉਂਦੀ ਹੈਗੀ। ਉਸ ਤੋਂ ਬਾਅਦ ਅਗਰ ਆਪਾਂ ਐਸਸੀ ਦੀ ਗੱਲ ਕਰੀਏ ਤਾਂ ਐਸਸੀ ਦੇ ਵਿੱਚ ਵੀ ਹਾਈ ਮੈਰਿਟ ਜਾਣ ਦੀ ਉਮੀਦ ਹੈ, ਐਸਸੀ ਦੀ ਵੀ ਔਰ ਬੀਸੀ ਦੀ ਵੀ। ਜਿੱਥੇ ਐਸਸੀ ਦੀ ਆਪਾਂ ਨੂੰ 135 ਪਲੱਸ ਔਰ ਮਾਈਨਸ ਜਾਣ ਦੀ ਉਮੀਦ ਹੈ, ਉੱਥੇ ਬੀਸੀ ਦੀ ਵੀ 135 ਜਿਹੜੀ ਹੈ ਇੱਥੇ ਜਾਣ ਦੀ ਮੈਨੂੰ ਉਮੀਦ ਨਜ਼ਰ ਆਉਂਦੀ ਹੈ ਵੀ ਕਾਫੀ ਹਾਈ ਜਿਹੜੀ ਹੈ ਇੱਥੇ ਮੈਰਿਟ ਜਿਹੜੀ ਹੈ ਉੱਥੇ ਜਾਂਦੀ ਨਜ਼ਰ ਆਏਗੀ। ਕਿਉਂਕਿ ਐਸਸੀ ਦੇ ਵਿੱਚ ਪੇਪਰ ਜਿਹੜੇ ਆ ਉਹ ਕਾਫੀ ਮਤਲਬ ਇੰਨਾ ਜ਼ਿਆਦਾ ਈਜ਼ੀ ਨਹੀਂ, ਪਰ ਫਿਰ ਵੀ ਈਜ਼ੀ ਸੀਗਾ, ਇੰਨਾ ਜ਼ਿਆਦਾ ਟਫ ਨਹੀਂ ਸੀ। ਤਾਂ ਕੈਟੇਗਰੀ ਵਾਈਜ਼ ਦੇਖੀਏ ਤਾਂ ਪੋਸਟਾਂ ਬਹੁਤ ਥੋੜ੍ਹੀਆਂ ਰਹਿ ਜਾਂਦੀਆਂ ਨੇ ਅਤੇ ਮੈਰਿਟ ਜਿਹੜੀ ਆ ਕਾਫੀ ਹਾਈ ਜਾਣ ਦੀ ਉਮੀਦ ਹੈ ਇੱਥੇ। ਬਾਕੀ ਜਿਹੜੀ ਕਹਿ ਰਹੇ ਆ ਕਿ ਮਾਰਚ ਦੇ ਵਿੱਚ ਜੂਨ ਤੱਕ ਜਿਹੜੀਆਂ ਨਵੀਆਂ ਪੋਸਟਾਂ ਹੋਰ ਭਰਤੀ ਨਿਕਲੂਗੀ ਮਾਸਟਰ ਕੈਡਰ ਦੀਆਂ ਏਟੀਟੀ ਦੀਆਂ, ਤਾਂ ਉਹਦੇ ਵਿੱਚ ਜਿਹੜੀਆਂ ਪੋਸਟਾਂ ਨਿਕਲਣਗੀਆਂ ਉਹਦੇ ਵਿੱਚ ਜਿੰਨਾ ਪੋਸਟਾਂ ਦੀਆਂ ਇਸ ਵਾਰ ਜਿਹੜੀਆਂ ਪੋਸਟਾਂ ਸੀਗੀਆਂ ਘੱਟ ਸੀ, ਜਿਵੇਂ ਪੰਜਾਬੀ ਦੀ, ਐਸਐਸ ਦੀ, ਹਿੰਦੀ ਦੀ ਪੋਸਟਾਂ ਘੱਟ ਸੀਗੀਆਂ, ਤਾਂ ਉਮੀਦ ਹੈ ਨੈਕਸਟ ਜਿਹੜੀ ਭਰਤੀ ਆਊਗੀ ਉਹਦੇ ਵਿੱਚ ਇਹਨਾਂ ਸਬਜੈਕਟਾਂ ਦੀ ਜਿਹੜੀ ਪੋਸਟਾਂ ਉਹ ਕਾਫੀ ਹੋਣਗੀਆਂ। ਤਾਂ ਉਸ ਟਾਈਮ ਦੇ ਵਿੱਚ ਫਿਰ ਜਿਹੜਾ ਐਗਜ਼ਾਮ ਰੱਖਿਆ ਜਾਏਗਾ ਉਹਦੀ ਮੈਰਿਟ ਜਿਹੜੀ ਆ ਉਹ ਚੰਗੀ ਜਾਏਗੀ। ਦੈਟ ਮੀਨਸ ਮੈਰਿਟ ਦੇ ਵਿੱਚ ਕਾਫੀ ਬੱਚੇ ਸਿਲੈਕਟ ਹੋਣ ਦੀ ਉਮੀਦ ਹੈ, ਕਿਉਂਕਿ ਉਮੀਦ ਹੈ ਕਿ ਜਿਹੜੀ ਨੈਕਸਟ ਭਰਤੀ ਆਊਗੀ ਉਹਦੇ ਵਿੱਚ ਇਹਨਾਂ ਸਬਜੈਕਟਾਂ ਦੀ ਪੋਸਟਾਂ ਜਿਹੜੀਆਂ ਉਹ ਜ਼ਿਆਦਾ ਹੋਣਗੀਆਂ। ਤਾਂ ਨੈਕਸਟ ਆਪਾਂ ਗੱਲ ਕਰ ਲੈਂਦੇ ਹਾਂ ਸਬਜੈਕਟ ਹਿੰਦੀ ਦੀ। ਹਿੰਦੀ ਦੀ ਟੋਟਲ ਪੋਸਟ ਦੀ ਗੱਲ ਕਰੀਏ ਤਾਂ 200 ਪੋਸਟ ਹੈਗੀਆਂ ਨੇ ਜਿਹੜੀਆਂ ਹਿੰਦੀ ਦੀਆਂ ਹੈਗੀਆਂ ਨੇ ਇੱਥੇ। ਪਰ ਓਪਨ ਦੀ ਅਗਰ ਮੈਰਿਟ ਦੀ ਗੱਲ ਕਰ ਲਈਏ ਤਾਂ ਇੱਥੇ ਵੀ ਹਾਈ ਜਾਣ ਦੀ ਉਮੀਦ ਹੈਗੀ ਹੈ, ਕਿਉਂਕਿ ਹਿੰਦੀ ਵਰਗਾ ਸਬਜੈਕਟ ਲੈਂਗੁਏਜ ਜਿਹੜਾ ਹੈਗਾ ਇੰਨਾ ਜ਼ਿਆਦਾ ਟਫ ਨਹੀਂ ਮੰਨਿਆ ਜਾਂਦਾ ਅਤੇ ਪੋਸਟਾਂ ਬਹੁਤ ਥੋੜ੍ਹੀਆਂ ਨੇ। ਓਪਨ ਦੀ ਮੈਰਿਟ ਜਿਹੜੀ ਹੈ ਕਾਫੀ ਹਾਈ ਜਾਣ ਦੀ ਉਮੀਦ ਹੈ। ਉੱਥੇ ਬੀਸੀ ਦੀ ਮੈਰਿਟ ਵੀ ਜਿਹੜੀ ਹਾਈ ਜਾਣ ਦੀ ਉਮੀਦ ਹੈ। ਅਤੇ ਅਗਰ ਆਪਾਂ ਐਸਸੀ ਦੀ ਗੱਲ ਕਰ ਲਈਏ ਤਾਂ ਉੱਥੇ 130 ਦੇ ਆਸ-ਪਾਸ ਜਿਹੜੀ ਹੈਗੀ ਆ ਉਹ ਹਿੰਦੀ ਦੇ ਵਿੱਚ ਮੈਰਿਟ ਜਾਣ ਦੀ ਉਮੀਦ ਹੈ। ਹਾਲਾਂਕਿ 125 ਤੋਂ 130 ਦੇ ਵਿੱਚ ਇਹ ਵੇਰੀ ਕਰ ਸਕਦੀ ਹੈ, 125 ਤੋਂ 130 ਦੇ ਵਿੱਚ, ਪਰ ਫਿਰ ਵੀ ਮੈਰਿਟ ਜਿਹੜੀ ਇੱਕ ਤਰੀਕੇ ਨਾਲ ਹਾਈ ਹੀ ਮੰਨੀ ਜਾਏਗੀ ਇਹਦੇ ਵਿੱਚ ਜਿਹੜੀ ਹਿੰਦੀ ਸਬਜੈਕਟ 'ਚ ਜਾਏਗੀ। ਉਸ ਤੋਂ ਬਾਅਦ ਅਗਰ ਆਪਾਂ ਇੰਗਲਿਸ਼ ਦੀ ਗੱਲ ਕਰ ਲਈਏ, ਇੰਗਲਿਸ਼ ਦੇ ਵਿੱਚ ਟੋਟਲ ਨੰਬਰ ਆਫ ਪੋਸਟ ਉਹ ਹੈਗੀਆਂ 956। ਤਾਂ 956 ਜਿਹੜੇ ਟੋਟਲ ਨੰਬਰ ਆਫ ਪੋਸਟ ਹੈਗੀਆਂ ਇੰਗਲਿਸ਼ ਦੀਆਂ, ਅੱਛੀਆਂ ਪੋਸਟ ਹੈ ਇਹ ਵੀ। ਅਤੇ ਇਹਦੇ ਵਿੱਚ ਅਗਰ ਆਪਾਂ ਓਪਨ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਦੇ ਰਿਸਪੋਂਸਿਸ ਆਏ ਆ, ਜਿਸ ਤਰ੍ਹਾਂ ਦੀ ਨਿਊਜ਼ ਮਿਲ ਰਹੀ ਹੈ, ਤਾਂ ਓਪਨ ਦੇ ਵਿੱਚ ਜਿਹੜੀ ਹੈ ਪਲੱਸ ਮਾਈਨਸ 110 ਜਾਣ ਦੀ ਜਿਹੜੀ ਹੈ ਇੱਥੇ ਉਮੀਦ ਮੈਨੂੰ ਨਜ਼ਰ ਆ ਰਹੀ ਹੈ ਕਿ 110 ਦੇ ਆਸ-ਪਾਸ, ਇਸ ਤੋਂ ਘੱਟ ਥੋੜ੍ਹਾ ਵੱਧ ਵੀ ਹੋ ਸਕਦਾ ਹੈ। ਤਾਂ ਓਪਨ ਦੇ ਵਿੱਚ ਇੰਨੀ ਕੁ ਜਿਹੜੀ ਓਪਨ ਦੇ ਵਿੱਚ ਜਾਣ ਦੀ, ਜਨਰਲ ਦੀ ਜਾਣ ਦੀ ਜਿਹੜੀ ਉਮੀਦ ਮੈਨੂੰ ਲੱਗ ਰਹੀ ਹੈ। ਥੋੜ੍ਹੀ ਬਹੁਤ ਘੱਟ ਵੱਧ ਵੀ ਹੋ ਸਕਦੀ ਹੈ, ਯਾਨੀ ਕਿ ਇਸ ਦੇ ਵਿੱਚ ਮਤਲਬ 105 ਤੋਂ 110 ਤੱਕ ਅਗਰ ਆਪਾਂ ਕਹਿ ਲਈਏ ਵੇਰੀ ਕਰ ਸਕਦੀ ਹੈ। ਉਸ ਤੋਂ ਬਾਅਦ ਅਗਰ ਆਪਾਂ ਐਸਸੀ ਦੀ ਗੱਲ ਕਰ ਰਹੀਏ ਤਾਂ ਐਸਸੀ ਦੇ ਵਿੱਚ ਜਿਹੜੀ ਉਮੀਦ ਹੈਗੀ ਉਹ ਪਲੱਸ ਮਾਈਨਸ 85 ਤੱਕ ਜਾਣ ਦੀ ਜਿਹੜੀ ਮੈਨੂੰ ਇੱਥੇ ਉਮੀਦ ਹੈਗੀ ਹੈ ਕਿ ਜਿਹੜੀ ਐਸਸੀ ਦੀ ਹੈ, ਜਿਸ ਹਿਸਾਬ ਨਾਲ ਰਿਸਪੋਂਸਿਸ ਮਿਲੇ ਆ, ਐਸਸੀ ਦੀ 85 ਦੇ ਵੀ ਆਸ-ਪਾਸ ਜਿਹੜੀ ਹੈ ਜਾਣ ਦੀ ਉਮੀਦ ਬਣ ਰਹੀ ਹੈ ਮੈਰਿਟ। ਅਤੇ ਬੀਸੀ ਦੀ ਅਗਰ ਆਪਾਂ ਗੱਲ ਕਰ ਲਈਏ ਤਾਂ ਉਹ ਬੀਸੀ ਦੀ 105 ਪਲੱਸ ਮਾਈਨਸ 105 ਦੇ ਆਸ-ਪਾਸ ਜਾਣ ਦੀ ਜਿਹੜੀ ਉਹ ਉਮੀਦ ਹੈਗੀ ਹੈ। ਦੈਟ ਮੀਨਸ 105 ਤੋਂ ਥੋੜ੍ਹਾ ਉੱਪਰ ਨੀਚੇ ਹੋ ਸਕਦਾ, ਪਰ ਐਵਰੇਜ ਜਿਹੜੀ 105 ਜਿਹੜੀ ਜਾਣ ਦੀ ਇੱਥੇ ਉਮੀਦ ਹੈ ਇੰਗਲਿਸ਼ ਦੇ ਵਿੱਚ। ਅਤੇ ਇਹ ਸੀਗੀਆਂ ਜੀ ਕੈਟੇਗਰੀ ਵਾਈਜ਼ ਅਲੱਗ-ਅਲੱਗ ਸਬਜੈਕਟਸ ਦੀਆਂ ਜਿਹੜੀ ਆਪਾਂ ਨੂੰ ਉਮੀਦ ਹੈਗੀ ਹੈ ਮੈਰਿਟ ਜਾਣ ਦੀ। ਹਿੰਦੀ ਪੰਜਾਬੀ ਦੀ ਗੱਲ ਕਰ ਲਈਏ, ਹਿੰਦੀ ਆਪਾਂ ਐਸਐਸ ਦੀ ਗੱਲ ਕਰ ਲਈਏ ਤਾਂ ਪੋਸਟਾਂ ਕਾਫੀ ਥੋੜ੍ਹੀਆਂ ਨੇ, ਤਾਂ ਉੱਥੇ ਹਾਈ ਮੈਰਿਟ ਜਾਣ ਦੀ ਉਮੀਦ ਹੈਗੀ ਹੈ। ਐਸਐਸ ਦਾ ਪੇਪਰ ਬਹੁਤ ਈਜ਼ੀ ਆਇਆ ਸੀਗਾ ਅਤੇ ਉਸਦੇ ਨਾਲ ਜਿਹੜੀ ਪੋਸਟਾਂ ਵੀ ਘੱਟ ਨਹੀਂ ਹੈਗੀਆਂ, ਤਾਂ ਮੈਰਿਟ ਓਪਨ ਜਿਹੜੀ ਹੈਗੀ ਹੈ ਉਹ ਕਾਫੀ ਹਾਈ ਜਾਏਗੀ। ਈਵਨ ਐਸਸੀ ਬੀਸੀ ਦੀ ਵੀ ਕਾਫੀ ਹਾਈ ਜਾਏਗੀ। ਅਤੇ ਆਪਾਂ ਇੰਗਲਿਸ਼ ਦੀ ਗੱਲ ਕਰ ਲਈਏ, ਜੇ ਤੁਹਾਨੂੰ ਦੱਸ ਦਿੱਤਾ ਐਕਸਪੈਕਟਡ ਕੱਟ ਆਫ ਕਿੰਨੀ ਕੁ ਜਾਣ ਦੀ ਉਮੀਦ ਹੈਗੀ ਹੈ। ਬਾਕੀ ਸਾਇੰਸ ਔਰ ਮੈਥ ਦੀ ਅਗਰ ਆਪਾਂ ਗੱਲ ਕਰੀਏ ਤਾਂ ਕਿਉਂਕਿ ਮੈਥ ਦੀ ਜਿਹੜੀ ਫਸਟ ਜਿਹੜੀ ਲਿਸਟ ਆਏਗੀ ਉਹਦੇ ਵਿੱਚ ਡੈਫੀਨੇਟਲੀ ਹਾਈ ਜਾਏਗੀ ਮੈਰਿਟ। ਸਭ ਦੀ ਹੀ ਫਸਟ ਲਿਸਟ ਦੇ ਵਿੱਚ ਹਾਈ ਜਾਂਦੀ ਹੈ, ਮੈਥ ਦੀ ਵੀ ਜਾਂਦੀ ਹੈ, ਲੇਕਿਨ ਕਿਉਂਕਿ ਕਾਫੀ ਬੱਚੇ ਜਿਹੜੇ ਹੈ ਸਾਇੰਸ ਦੇ ਵਿੱਚ ਸਿਲੈਕਟ ਹੋ ਜਾਂਦੇ ਆ ਉਹਦੇ, ਤਾਂ ਉਹਦੇ ਨਾਲ ਫਿਰ ਸੈਕਿੰਡ ਲਿਸਟ ਜਦੋਂ ਮੈਥ ਦੀ ਆਉਂਦੀ ਹੈ ਉਹਦੇ ਵਿੱਚ ਕਾਫੀ ਡਾਊਨ ਜਾਣ ਦੀ ਉਮੀਦ ਬਣ ਜਾਂਦੀ ਹੈ ਮੈਥ ਦੀ। ਚੀਜ਼ ਜ਼ਰੂਰ ਧਿਆਨ 'ਚ ਰੱਖਿਓ। ਬਾਕੀ ਜਲਦੀ ਹੀ ਜਿਹੜੀ ਮੈਰਿਟ ਲਿਸਟ ਯਾਨੀ ਕਿ ਤੁਹਾਡਾ ਜਿਹੜੀ ਲਿਸਟ ਹੈਗੀ ਹੈ ਸਕਰੂਟਨੀ ਲਈ ਬੁਲਾਇਆ ਜਾਏਗਾ, ਉਹਦੀ ਜਿਹੜੀ ਪਹਿਲੀ ਲਿਸਟ ਹੈਗੀ ਉਹ ਜਲਦੀ ਜਾਰੀ ਕਰ ਦਿੱਤੀ ਜਾਊਗੀ, ਜਲਦੀ ਹੀ ਆ ਜਾਏਗੀ ਆਫੀਸ਼ੀਅਲ ਵੈਬਸਾਈਟ 'ਤੇ। ਜਿਵੇਂ ਆਏਗੀ ਆਪਾਂ ਤੁਹਾਨੂੰ ਇਸ ਚੈਨਲ 'ਤੇ ਜਿਹੜੀ ਆ ਉਹ ਅਪਡੇਟ ਕਰ ਦਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਪਲੀਜ਼ ਇਸ ਨੂੰ ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਨਾਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀ ਅਪਡੇਟ ਟਾਈਮ ਸਿਰ ਮਿਲ ਜਾਏਗੀ। ਫੇਸਬੁੱਕ 'ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਬਾਕੀ ਜੇ ਤੁਸੀਂ ਇੰਗਲਿਸ਼ ਦੇ ਵਿੱਚ ਆਪਣੀ ਇੰਪਰੂਵਮੈਂਟ ਚਾਹੁੰਦੇ ਹੋ, ਈਡੀਅਮਸ ਫਰੇਜ਼ਿਸ ਜਿਹੜੇ ਸਿੱਖਣੇ ਚਾਹੁੰਦੇ ਹੋ, ਤਾਂ ਉਹਦੇ ਲਈ ਤੁਸੀਂ ਕਮਿਊਨਿਟੀ ਟੈਬ ਨੂੰ ਰੋਜ਼ ਦੇ ਰੋਜ਼ ਜਿਹੜੇ ਚੈੱਕ ਕਰ ਸਕਦੇ ਹੋ, ਕਿਉਂਕਿ ਉਸਦੇ ਰੋਜ਼ ਮੈਂ ਉਸਦੇ ਡੇ ਬਾਏ ਡੇ ਜਿਹੜੇ ਈਡੀਅਮ ਫਰੇਜ਼ਿਸ ਆ ਉੱਤੇ ਪਾਉਂਦੀ ਰਹਿੰਦੀ ਹਾਂ, ਜਿਸ ਨਾਲ ਤੁਹਾਡੀ ਇੰਗਲਿਸ਼ ਜਿਹੜੀ ਉਹ ਇੰਪਰੂਵ ਹੋ ਸਕਦੀ ਹੈ। ਥੈਂਕ ਯੂ।